ਤੇਰੇ ਰੇਤ ਹੋਏ ਦਰਿਆਵਾਂ ਵਿੱਚ ਨਾ ਡੁੱਬ ਹੋਵੇ ਨਾ ਤਰ ਹੋਵੇ, ਤੇਰੀ ਮਿੱਟੀ ਹੋਈ ਮਤਰੇਈ ਦਾ ਨਾ ਦੋਸ਼ ਕਿਸੇ ਸਿਰ ਧਰ ਹੋਵੇ। ਹੱਥਾਂ ਤੇ ਕੰਡੇ ਉੱਗਿਆਏ ਛਾਂ ਪਿੰਡਿਆਂ ਦੀ ਅੱਗ ਲਾਉਂਦੀ ਐ, ਹੁਣ ਬੰਦਿਆਂ ਅਤੇ ਦਰਖਤਾਂ ਵਿੱਚ ਕੋਈ ਭੇਤ ਨਾ ਸਾਥੋਂ ਕਰ ਹੋਵੇ। ਹਰ ਬੂਹਿਓਂ ਚਿਪਰਾਂ ਲੱਥੀਆਂ ਨੇ, ਉਕਰੇ ਨੇ ਜ਼ਖਮ ਹਵਾਵਾਂ ਨੇ, ਜਿਹਦੀ ਸਰਦਲ ਨਹੀਂ ਤੋਂ ਆਂਖ ਹੋਈ ਕੋਈ ਇੱਕ ਤਾਂ ਐਸਾ ਦਰ ਹੋਵੇ, ਜਿਹਦੀ ਸਰਦਲ ਨਹੀਂ ਤੋਂ ਆਂਖ ਹੋਈ ਕੋਈ ਇੱਕ ਤਾਂ ਐਸਾ ਦਰ ਹੋਵੇ। ਬਲਬੀਰ ਆਤਿਸ਼ ਹੁਣਾਂ ਦੀਆਂ ਲਿਖੀਆਂ ਇਹਨਾਂ ਸਤਰਾਂ ਦੇ ਨਾਲ ਵਤਨ ਟੀਵੀ ਪ੍ਰੋਗਰਾਮ ਦੇ ਵਿੱਚ ਇੱਕ ਵਾਰ ਫੇਰ ਆਪ ਸਭ ਦਾ ਹਾਰਦਿਕ ਅਤੇ ਨਿੱਘਾ ਸਵਾਗਤ ਹੈ। ਪਿਛਲੇ ਹਫ਼ਤੇ ਦੇ ਪ੍ਰੋਗਰਾਮ ਨੂੰ ਤੁਸੀਂ ਪਸੰਦ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਨਵਾਂ ਨਕੋਰ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਹਮੇਸ਼ਾ ਦੀ ਤਰ੍ਹਾਂ ਕੁਝ ਗੱਲਾਂ ਬਾਤਾਂ, ਕੁਝ ਗੀਤ ਆਪ ਦੀ ਨਜ਼ਰ ਕਰਾਂਗੇ। ਆਓ ਆਗਾਜ਼ ਕਰਦੇ ਹਾਂ ਅੱਜ ਦੇ ਇਸ ਪ੍ਰੋਗਰਾਮ ਦਾ ਇਸ ਗੀਤ ਦੇ ਨਾਲ। बदल ना जावी जग वांगू नी किते लुट ना जावी ठग वांगू। किते बदल ना जावी जग वांगू नी किते लुट ना जावी ठग वांगू। एक तू ही ओए हकदार दा ए औदा तैनू तां दईए। दिल मंदर इस दे अंदर नी आ तैनू रब दी थां दईए। दिल मंदर इस दे अंदर नी आ तैनू रब दी थां दईए। आ तैनू रब दी थां दईए। जगों वखरा हर अंदाज तेरा, साडी जिंदगी ते भी राज तेरा। जगों वखरा हर अंदाज तेरा, साडी जिंदगी ते भी राज तेरा। तू आखे दुनिया छड्ड दांगे, सिर मत्थे हर अल्फाज तेरा। दिल मंदर इस दे अंदर नी आ तैनू रब दी थां दईए। दिल मंदर इस दे अंदर नी आ तैनू रब दी थां दईए। आ तैनू रब दी थां दईए। तेरे राही बिखरे कंडियां नू कर हत्थां नाल पिछा
ਦਿਲ ਮੰਦਰ ਇਸ ਦੇ ਅੰਦਰ ਨੀ ਆ ਤੈਨੂੰ ਰੱਬ ਦੀ ਥਾਂ ਦਈਏ ਦਿਲ ਮੰਦਰ ਇਸ ਦੇ ਅੰਦਰ ਨੀ ਆ ਤੈਨੂੰ ਰੱਬ ਦੀ ਥਾਂ ਦਈਏ ਆ ਤੈਨੂੰ ਰੱਬ ਦੀ ਥਾਂ ਦਈਏ Looking for high-quality, fully customizable windows and doors for your next project? Come visit Durabuilt Windows and Doors, where it's all about you. We value service, style, and innovation, and we'll work closely with you to help your vision come to life. With 2 convenient locations in Edmonton, our team will ensure your new windows and doors encourage friends and neighbors to take notice. Visit a design gallery today or schedule an in-home consultation. Call us at 1-800-544-3815 or visit our website at durabuiltwindows.com. ਨਵਾਂ ਜਾਂ ਪੁਰਾਣਾ ਘਰ ਜਾਂ ਕੋਈ ਕਾਰੋਬਾਰ ਵੇਚਣਾ ਜਾਂ ਖਰੀਦਣਾ ਹੋਵੇ ਤਾਂ ਰੀਅਲਟੀ ਐਗਜ਼ੀਕਿਊਟਿਵ ਪੋਲਾਰਿਸ ਤੇ ਹਰਜੀਤ ਸੰਧੂ ਨਾਲ ਗੱਲ ਕਰੋ। ਭਰੋਸੇਮੰਦ, ਵਿਸ਼ਵਾਸ ਪਾਤਰ ਅਤੇ ਕਾਬਲ ਪਿਛਲੇ 12 ਸਾਲਾਂ ਤੋਂ ਆਪਣੀ ਕਮਿਊਨਿਟੀ ਦੀ ਸੇਵਾ ਕਰ ਰਹੇ ਨੇ। ਬਿਲਡਰਸ ਤੋਂ ਨਵਾਂ ਘਰ ਖਰੀਦਣ ਅਤੇ ਮੋਰਗੇਜ ਵਗੈਰਾ ਲਈ ਵੀ ਤੁਹਾਡੀ ਪੂਰੀ ਤਰ੍ਹਾਂ ਸਹਾਇਤਾ ਕਰ ਸਕਦੇ ਨੇ। ਆਪਣੇ ਘਰ ਦੀ ਫ੍ਰੀ ਮਾਰਕੀਟ ਇਵੈਲੂਏਸ਼ਨ ਲਈ ਅੱਜ ਹੀ ਹਰਜੀਤ ਸੰਧੂ ਨੂੰ ਫੋਨ ਕਰੋ 780 233 3100 233 3100। ਜਾਂ ਫਿਰ ਵਿਜ਼ਿਟ harjeetsandhu.com। ਆਪਣੇ ਸੁਪਨਿਆਂ ਦੇ ਘਰ ਦੀ ਚਾਬੀ ਲਓ ਹਰਜੀਤ ਸੰਧੂ ਤੋਂ। ਭਾਜੀ ਤੁਸੀਂ ਆਏ ਹੋ ਨਵੇਂ ਤੇ ਟੈਕਸ ਭਰਨ ਦਾ ਟਾਈਮ ਆ ਗਿਆ। ਤੁਸੀਂ ਆਪਣੇ ਟੈਕਸ ਪਰਪਸਸ ਲਈ ਸਿਰਫ KP ਅਕਾਊਂਟਿੰਗ ਵਾਲਿਆਂ ਕੋਲ ਹੀ ਜਾਣਾ। ਆ ਲਓ ਉਹਨਾਂ ਦਾ ਕਾਰਡ। Are you satisfied now? It's more than enough. Kapil ji, you're the best. Thank you, Kapil sahab. ਤੁਸੀਂ ਤੇ ਕਮਾਲ ਕਰਦੇ ਹੋ। Thank you. Thank you very much. You're one of the best accountants I ever found. KP Accounting and Tax Services ਦਾ ਪਤਾ ਹੈ 9218 34th Avenue ਤੇ ਫੋਨ ਨੰਬਰ 7804692677। ਕਾਰ ਐਕਸੀਡੈਂਟ, ਇਮੀਗ੍ਰੇਸ਼ਨ ਦਾ ਕੋਈ ਵੀ ਕੰਮ ਹੋਵੇ, ਤੁਸੀਂ ਕਿਸੇ ਵੀ ਕਿਸਮ ਦੀ ਪ੍ਰਾਪਰਟੀ ਖਰੀਦਣੀ ਜਾਂ ਵੇਚਣੀ ਹੋਵੇ, ਭਰੋਸੇਯੋਗ ਤੇ ਸਿਆਣੇ ਬੈਰਿਸਟਰ ਅਤੇ ਸੋਲਿਸਿਟਰ ਸਰਜਨ ਲੂਥਰਾ ਹੋਰਾਂ ਨੂੰ ਹਮੇਸ਼ਾ ਯਾਦ ਰੱਖੋ। ਤੁਹਾਡੀ ਕੋਈ ਵੀ ਕਾਨੂੰਨੀ ਸਮੱਸਿਆ ਲਈ ਤੁਸੀਂ ਆਪਣੇ ਸਰਜਨ ਲੂਥਰਾ ਨੂੰ ਹਮੇਸ਼ਾ ਯਾਦ ਰੱਖੋ। ਇਨ ਕੇਸ ਤੁਹਾਨੂੰ ਸਾਡੀ ਹੈਲਪ ਦੀ ਜ਼ਰੂਰਤ ਹੋਵੇ ਤੇ ਵੀ ਆਰ ਆਲਵੇਜ਼ ਐਟ ਯੂਰ ਸਰਵਿਸ। ਯੂ ਕੈਨ ਕਾਲ ਮੀ ਐਨੀ ਟਾਈਮ। ਮਾਈ ਫੋਨ ਨੰਬਰ ਇਜ਼ 7804664660। ਮੇਰੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਆਪਣੇ ਸਾਰੇ ਕਲਾਇੰਟਸ ਨੂੰ ਸੈਟੀਸਫਾਈਡ ਤੇ ਖੁਸ਼ ਦੇਖਾਂ। ਜੀ ਹਾਂ, ਤੁਹਾਡੀਆਂ ਸਮੱਸਿਆਵਾਂ ਦਾ ਹੱਲ ਲੂਥਰਾ ਲਾ ਆਫਿਸ। Welcome to Parhar Dental Group. Parhar Dental Group is a general dentist clinic that is located on both the north and south sides of Edmonton. We provide services such as wisdom teeth extraction, teeth whitening, braces, dentures, and implants. We are open 7 days a week and on evenings as well. At Parhar Dental Group, we would love to make your smile the best it can be. सुनो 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 एडमिंटन तो दिल्ली जान वाले ਲਈ ਮਿਲਵੁੱਡ ਟਰੈਵਲ ਵੱਲੋਂ ਧਮਾਕੇਦਾਰ ਆਫਰ। ਜੇ ਤੁਸੀਂ ਦਿੱਲੀ ਜਾ ਰਹੇ ਹੋ ਤਾਂ ਅੱਜ ਹੀ ਮਿਲਵੁੱਡ ਟਰੈਵਲ ਵਾਲਿਆਂ ਨੂੰ 780 244 3222 ਤੇ ਫੋਨ ਲਾਓ ਔਰ ਆਪਣੀਆਂ ਲੋਐਸਟ ਪ੍ਰਾਈਸ ਟਿਕਟ ਬੁੱਕ ਕਰਾਓ। ਗਾਰੰਟੀਡ ਲੋਐਸਟ ਪ੍ਰਾਈਸ। ਪਰ ਇਹ ਆਫਰ ਸੀਮਿਤ ਸਮੇਂ ਲਈ ਹੈ। ਹਫਤੇ ਦੇ 7 ਦਿਨ ਖੁੱਲੇ ਹਨ ਤੇ ਇਹਨਾਂ ਕੋਲ 24 ਘੰਟੇ ਸਪੈਸ਼ਲ ਸਰਵਿਸਿਜ਼ ਐਮਰਜੈਂਸੀ ਟਿਕਟਸ ਲਈ। ਦੇਰ ਨਾ ਕਰੋ ਤੇ ਫੋਨ ਕਰੋ। ਮਿਲਵੁੱਡ ਟਰੈਵਲ 78024432। ਹਾਂਜੀ, ਵਤਨ ਟੀਵੀ ਦੇ ਦਰਸ਼ਕਾਂ ਨੂੰ ਪਹਿਲਾਂ ਤਾਂ ਮੈਂ ਥੈਂਕ ਯੂ ਕਹਾਂਗਾ ਕਿਉਂਕਿ ਤੁਸੀਂ ਇੰਨੇ ਟਿਪਸ ਦੇ ਰਿਸਪੌਂਸ, ਇੰਨੇ ਕੁਐਸਚਨ ਸਾਨੂੰ ਹੋਰ ਆਏ ਆ ਜਿਹੜੀਆਂ ਟਿਪਸ ਲਾਸਟ ਟਾਈਮ ਅਸੀਂ ਡਿਸਕਸ ਕੀਤੀਆਂ ਸੀਗੀਆਂ ਉਹਦੇ ਬਾਰੇ। ਸੋ ਥੈਂਕ ਯੂ। ਸੁਣਦਾ ਤੁਸੀਂ ਆਪਣਾ ਫੀਡਬੈਕ ਜ਼ਰੂਰ ਦਿਆ ਕਰੋ। ਜੇ ਤੁਹਾਨੂੰ ਕੋਈ ਕੰਸਰਨ ਹੋਵੇ, ਕੁਐਸਚਨ ਹੋਵੇ, ਤੁਸੀਂ ਸਾਡੇ ਆਫਿਸਿਸ ਦੇ ਵਿੱਚ ਜਾਂ ਵਤਨ ਟੀਵੀ ਦੇ ਉੱਤੇ ਫੋਨ ਕਰਕੇ ਆਲਵੇਜ਼ ਕੋਈ ਕੰਸਰਨ ਆਪਣਾ ਜਾਂ ਕੁਐਸਚਨ ਪੁੱਛ ਸਕਦੇ ਹਾਂ। ਸੋ ਥੈਂਕ ਯੂ ਸੋ ਮਚ। ਸੋ ਅੱਜ ਦਾ ਜਿਹੜਾ ਟੌਪਿਕ ਹੈਗਾ ਸਾਡਾ ਉਹ ਅਸੀਂ ਡਿਸਕਸ ਕਰਾਂਗੇ ਕੈਵਿਟੀਜ਼ ਬਾਰੇ, ਜਿਹਨੂੰ ਪੰਜਾਬੀ 'ਚ ਅਸੀਂ ਖੋੜਾਂ ਕਹਿ ਦਿੰਦੇ ਹਾਂ। ਉਹ ਕੈਵਿਟੀਜ਼ ਬੜੀ ਕਾਮਨ ਚੀਜ਼ ਹੈ। ਬੜੇ ਸੁਣਦੇ ਹਾਂ ਅਸੀਂ ਬੱਚਿਆਂ ਦੇ ਵਿੱਚ, ਵੱਡਿਆਂ ਦੇ ਵਿੱਚ, ਹਰ ਉਮਰ ਦੇ ਵਿੱਚ ਅਸੀਂ ਕੈਵਿਟੀਜ਼ ਨੂੰ ਦੇਖਦੇ ਹਾਂ। ਸੋ ਕੈਵਿਟੀਜ਼ ਜਿਹੜੀਆਂ ਆਪਾਂ ਪਹਿਲਾਂ ਇਹ ਲੱਭਣਾ ਵੀ ਕਾਹਤੇ ਹੁੰਦੀਆਂ ਕਾਹਤੇ ਮੂੰਹ ਦੇ ਵਿੱਚ ਔਰ ਕੀ ਹੁੰਦੀਆਂ। ਕੈਵਿਟੀਜ਼ ਜਿਹੜੀਆਂ ਹੁੰਦੀਆਂ ਉਹ ਸਾਡੇ ਦੰਦਾਂ ਦੇ ਵਿੱਚ, ਜਿੱਦਾਂ ਆਪਾਂ
ਇੰਡੀਆ ਦੇ ਵਿੱਚ ਅਸੀਂ ਦੇਖੀਏ ਵੀ ਲੱਕੜੀ ਹੁੰਦੀ ਸੀਗੀ, ਚੁਗਾਟ ਹੁੰਦੀ ਸੀ ਦਰਵਾਜ਼ੇ ਦੀ, ਉਹਨੂੰ ਜਦੋਂ ਸੇਕ ਲੱਗ ਜਾਣੀ, ਉਹ ਚੁਗਾਟ ਪਹਿਲਾਂ ਬਹੁਤ ਸੋਲਿਡ ਹੁੰਦੀ ਸੀਗੀ, ਜਦੋਂ ਇੱਕ ਵਾਰੀ ਸੇਕ ਲੱਗ ਜਾਣੀ ਉਹਨੇ ਚੁਗਾਟ ਨੂੰ ਕੀ ਕਰਨਾ, ਲੱਕੜੀ ਨੂੰ ਕੀ ਕਰਨਾ, ਅੰਦਰੋਂ 'ਚ ਹੀ ਖੋਖਲਾ ਕਰ ਦੇਣਾ। ਉੱਪਰੋਂ ਲੱਕੜੀ ਕਿੰਨੀ ਮਜ਼ਬੂਤ ਹੁੰਦੀ ਸੀ ਪਰ ਉਹਨੂੰ ਉਹ ਕੀੜਾ ਜਿਹੜਾ ਸੀਗਾ ਉਹ ਖੋਖਲਾ ਕਰ ਦਿੰਦਾ ਸੀ। ਸੋ ਇੱਦਾਂ ਜਿਹੜੇ ਦੰਦ ਆ ਸਾਡੇ ਇੰਨੇ ਸਟਰੋਂਗ ਹੁੰਦੇ ਆ, ਇੰਨੀ ਐਨੈਮਲ ਸਟਰੋਂਗ ਹੁੰਦੀ ਆ, ਉਹਦੇ 'ਚ ਕੀ ਹੁੰਦਾ ਜਦੋਂ ਸਾਡੇ ਦੰਦਾਂ ਦੇ ਵਿੱਚ ਖਾਣਾ ਫਸਿਆ ਰਹਿ ਜਾਂਦਾ ਆ ਅਤੇ ਉਹ ਖਾਣਾ ਜਿਹੜਾ ਫਸਿਆ ਹੁੰਦਾ ਉਹਦਾ ਤੇਜ਼ਾਬ ਬਣਦਾ ਹੈ ਮੂੰਹ ਦੇ ਵਿੱਚ, ਜੇ ਜ਼ਿਆਦਾ ਦੇਰ ਫਸਿਆ ਰਹਿ ਜਾਵੇ। ਸੋ ਜਿਹੜਾ ਤੇਜ਼ਾਬ ਕੀ ਕਰਦਾ, ਬੇਸਿਕਲੀ ਐਸਿਡ ਜਿਹੜਾ ਹੈਗਾ ਉਹ ਦੰਦਾਂ ਨੂੰ ਖਾ ਜਾਂਦਾ, ਜਿੱਦਾਂ ਸੇਕ ਲੱਕੜ ਨੂੰ ਖਾ ਜਾਂਦੀ ਹੈ, ਉੱਦਾਂ ਹੀ ਜਿਹੜਾ ਤੇਜ਼ਾਬ ਹੈਗਾ ਜਾਂ ਐਸਿਡ ਹੈਗੀ ਹੈ ਉਹ ਸਾਡੇ ਦੰਦਾਂ ਨੂੰ ਖਾ ਜਾਂਦਾ ਆ, ਔਰ ਖਾ ਕੇ ਦੰਦਾਂ ਦੇ ਅੰਦਰੋਂ ਜਦੋਂ ਦੰਦਾਂ ਨੂੰ ਪੋਲਾ ਕਰ ਦਿੰਦਾ ਆ। ਉਹਦੇ ਨਾਲ ਕੀ ਹੁੰਦਾ, ਦੰਦਾਂ ਦੇ ਵਿੱਚ ਖੋੜ ਹੋ ਜਾਂਦੇ, ਖਾਲੀ ਜਗ੍ਹਾ ਹੋ ਜਾਂਦੀ ਜਿੱਥੇ ਹੋਰ ਖਾਣਾ ਫਸਣ ਲੱਗ ਪੈਂਦਾ, ਔਰ ਇਵੈਂਚੁਅਲੀ ਜਿਹੜੀ ਕੈਵਿਟੀ ਹੈਗੀ ਆ, ਖੋੜ ਹੈਗੀ ਆ, ਉਹ ਹੌਲੀ ਹੌਲੀ ਵੱਡੀ ਹੋਈ ਜਾਂਦੀ ਹੈ, ਔਰ ਇੱਕ ਸਟੇਜ ਉਹ ਆਉਂਦੀ ਹੈ ਜਦੋਂ ਉਹ ਖੋੜ ਜਿਹੜੀ ਹੈਗੀ ਹੈ ਸਾਡੇ ਨਾੜ, ਜਿਹੜੇ ਹਰ ਦੰਦ ਦੇ ਅੰਦਰ ਰੱਬ ਨੇ ਇੱਕ ਨਾੜ ਲਾਈ ਉਹ ਆ ਬਲੱਡ ਸਰਕੂਲੇਸ਼ਨ ਵਾਸਤੇ, ਜਿਹਦੇ ਨਾਲ ਦੰਦਾਂ ਨੂੰ ਖੂਨ ਦਾ ਦੌਰਾ, ਸਾਰਾ ਖੂਨ ਜਿਹੜਾ ਸਰਕੂਲੇਟ ਕਰਦਾ ਉਹਨਾਂ ਦੇ ਵਿੱਚ। ਸੋ ਜਦੋਂ ਉਹ ਨਾੜ 'ਤੇ ਪਹੁੰਚ ਜਾਂਦੀ ਹੈਗੀ ਕੈਵਿਟੀ, ਅਤੇ ਸਾਨੂੰ ਫਿਰ ਰੂਟ ਕਨਾਲ ਦੀ ਲੋੜ ਪੈ ਜਾਂਦੀ ਆ, ਕਿਉਂਕਿ ਦੰਦ ਸਾਡਾ ਦਰਦ ਕਰਨ ਲੱਗ ਪੈਂਦਾ ਹੈ। ਸੋ ਆਪਾਂ ਨੇ ਕੀ ਕਰਨਾ, ਇਸ ਕੈਵਿਟੀ ਤੋਂ ਬੇਸਿਕਲੀ ਬਚਣ ਲਈ ਜਾਂ ਖੋੜ ਤੋਂ ਬਚਣ ਲਈ ਆਪਾਂ ਬਰੱਸ਼ ਤਾਂ ਸਾਰੇ ਕਰਦੇ ਹਾਂ, ਪਰ ਜਿਹੜੀ ਫਲੋਸਿੰਗ ਹੈਗੀ ਸਾਡੀ ਕਮਿਊਨਿਟੀ ਵਿੱਚ, ਜਿਹੜਾ ਧਾਗਾ ਹੁੰਦਾ ਆ ਉਹਦੀ ਕਾਫੀ ਕਮੀ ਹੈ, ਕਾਫੀ ਅਸੀਂ ਘੱਟ ਲੋਕ ਯੂਜ਼ ਕਰ ਰਹੇ ਹਾਂ, ਜਿਹੜਾ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਿਹੜਾ ਬਰੱਸ਼ ਹੈਗਾ ਅਸੀਂ ਜਦੋਂ ਬਰੱਸ਼ ਕਰਦੇ ਹਾਂ ਸਿਰਫ ਦੰਦਾਂ ਦਾ 65% ਹਿੱਸਾ ਸਾਫ਼ ਕਰਦਾ ਹੈ, ਜਿਹੜਾ 35% ਹਿੱਸਾ ਰਹਿ ਜਾਂਦਾ ਆ ਉਹ ਧਾਗੇ ਨਹੀਂ ਸਾਫ਼ ਕਰਨਾ। ਜੇ ਅਸੀਂ ਧਾਗਾ ਨਹੀਂ ਯੂਜ਼ ਕਰਦੇ ਹੈਗੇ ਤਾਂ ਉਹ 35% ਹਿੱਸਾ ਜਿਹੜਾ ਹੈਗਾ ਉਹ ਸਾਫ਼ ਨਹੀਂ ਹੋਣਾ। ਸੋ ਇਸ ਕਰਕੇ ਜਿਹੜਾ ਬਰਸ਼ਿੰਗ ਹੈਗੀ ਆ ਉਹ ਪੂਰੀ ਇਫੈਕਟਿਵ ਤਾਂ ਹੈ ਜੇ ਨਾਲ ਫਲੋਸਿੰਗ ਹੋਵੇ ਉਹਦੀ, ਔਰ ਜਿਹੜੇ ਦੰਦ ਖਰਾਬ ਹੀ ਹੁੰਦੇ ਆ ਉਹ ਦੰਦ ਜੋੜ ਦੇ ਵਿੱਚੋਂ ਖਰਾਬ ਹੁੰਦੇ, ਜਿੱਥੇ ਦੋ ਦੰਦ ਜੁੜਦੇ ਆ ਉੱਥੋਂ ਦੰਦ ਜਿਹੜਾ ਖੋੜ ਹੋਣੀ ਸ਼ੁਰੂ ਹੁੰਦੀ ਹੈ। ਸੋ ਫਲੋਸ ਜਿਹੜਾ ਹੈਗਾ ਧਾਗਾ ਉਹ ਉਸ ਖੋੜ ਨੂੰ ਬਚਾਉਂਦਾ ਹੈ, ਉਸ ਖੋੜ ਨੂੰ ਹੋਣ ਤੋਂ ਬਚਾਉਂਦਾ ਆ। ਸੋ ਆਪਾਂ ਆਦਤ ਪਾਉਣੀ ਸਾਰਿਆਂ ਨੇ ਵੀ ਰਾਤ ਨੂੰ ਐਟਲੀਸਟ ਇੱਕ ਵਾਰੀ ਸੌਣ ਤੋਂ ਪਹਿਲਾਂ ਫਲੋਸ ਜਿਹੜਾ ਧਾਗਾ ਜ਼ਰੂਰ ਵਰਤੀਏ। ਬੱਚਿਆਂ ਨੂੰ ਵੀ ਆਦਤ ਪਾਈਏ, ਜੇ ਅਸੀਂ ਕਰਾਂਗੇ ਸਾਡੇ ਬੱਚੇ ਕਰੂਗੇ, ਔਰ ਬੱਚਿਆਂ ਨੂੰ ਇੱਕ ਵਾਰੀ ਛੋਟੀ ਏਜ ਤੋਂ ਅਸੀਂ ਆਦਤ ਪਾ ਦੇਵਾਂਗੇ ਇਹ ਤਾਂ ਬੱਚੇ ਗਾਹਾਂ ਤੋਂ ਇਹ, ਕਿਉਂਕਿ ਜਿੱਦਾਂ ਆਪਾਂ ਬਰੱਸ਼ ਕੀਤੇ ਬਗੈਰ ਸਾਨੂੰ ਸਵੇਰ ਨੂੰ ਸੁੱਤੇ ਉੱਠ ਕੇ ਅਸੀਂ ਬਰੱਸ਼ ਕਰੀਏ, ਜਦ ਤੱਕ ਬਰੱਸ਼ ਕਰ ਨਹੀਂ ਲੈਂਦੇ ਸਾਨੂੰ ਚੈਨ ਨਹੀਂ ਆਉਂਦੀ, ਆਪ ਨੂੰ ਫਰੈਸ਼ ਜਿਹਾ ਫੀਲ ਨਹੀਂ ਹੁੰਦਾ। ਉੱਦਾਂ ਹੀ ਜਦੋਂ ਫਲੋਸ ਅਸੀਂ ਕਰਨ ਲੱਗ ਪਏ ਅਤੇ ਜਦੋਂ ਅਸੀਂ ਫਲੋਸ ਨਹੀਂ ਕੀਤਾ, ਜੇ ਕਿਸੇ ਦਿਨ ਜਿੱਦਾਂ ਮਹੀਨਾ ਅਸੀਂ ਲਗਾਤਾਰ ਕਰ ਲਿਆ, 1 ਮਹੀਨੇ ਦੀ ਗੱਲ ਹੈ, ਜਦੋਂ ਅਸੀਂ ਕਰ ਲਿਆ ਅਤੇ 1 ਮਹੀਨੇ ਬਾਅਦ ਤੁਸੀਂ ਇੱਕ ਦਿਨ ਨਹੀਂ ਕਰੋਗੇ ਤਾਂ ਤੁਹਾਨੂੰ ਹੋਰ ਤਰ੍ਹਾਂ ਫੀਲ ਹੋਣਾ ਵੀ ਮੇਰੇ ਦੰਦ ਪੂਰੇ ਸਾਫ਼ ਨਹੀਂ ਹੋਏ। ਸੋ ਆਪਾਂ ਫਲੋਸ ਦੀ ਆਦਤ ਜਿਹੜੀ ਹੈ ਸਾਰੀ ਫੈਮਿਲੀ ਦੇ ਵਿੱਚ ਸਾਰਿਆਂ ਨੇ ਕਰਨਾ ਹੈ, ਤਾਂ ਕਿ ਆਪਾਂ ਜਿਹੜੀਆਂ ਖੋੜਾਂ ਹੈਗੀਆਂ, ਕੈਵਿਟੀਆਂ ਜਿਹੜੀਆਂ ਉੱਦਾਂ ਹੀ ਬਣੀ ਜਾਂਦੀਆਂ ਦੰਦਾਂ ਦੇ ਵਿੱਚ, ਮਾੜਾ ਮੋਟਾ ਖਾਣਾ ਫਸ ਕੇ ਉਹ ਤੋਂ ਦੰਦਾਂ ਨੂੰ ਬਚਾਈਏ, ਕਿਉਂਕਿ ਜਿਹੜੀ ਕੈਵਿਟੀਜ਼ ਹੁੰਦੀਆਂ ਆ ਦੰਦਾਂ ਨੂੰ ਵੀਕ ਕਰਦੀਆਂ, ਕਮਜ਼ੋਰ ਕਰਦੀਆਂ ਦੰਦਾਂ ਨੂੰ। ਔਰ ਜਦੋਂ ਕੈਵਿਟੀਜ਼ ਇੱਕ ਵਾਰੀ ਹੋ ਜਾਣ ਅਤੇ ਗਮ ਡਿਸੀਜ਼ ਵੀ ਨਾਲ ਹੋਏ ਨਹੀਂ, ਕਿਉਂਕਿ ਕੈਵਿਟੀ ਇਸ ਲੈਵਲ 'ਤੇ ਚੱਲ ਜਾਂਦੀ ਹੈ ਹੌਲੀ ਹੌਲੀ, ਵੀ ਥੱਲੇ ਮਸੂੜੇ ਤੱਕ ਚੱਲ ਜਾਂਦੀ ਹੈ ਹੌਲੀ ਹੌਲੀ, ਜੇ ਅਸੀਂ ਉਹਦੀ ਨਹੀਂ ਕੇਅਰ ਕਰਦੇ ਹਾਂ, ਨਹੀਂ ਡੈਂਟਿਸਟ ਨੂੰ ਮਿਲਦੇ ਹਾਂ, ਨਹੀਂ ਉਹਦੀ ਪ੍ਰੋਪਰ ਟਰੀਟਮੈਂਟ ਕਰਾਉਂਦੇ ਹਾਂ, ਅਤੇ ਮਸੂੜਿਆਂ ਦੀ ਪ੍ਰੋਬਲਮ ਫਿਰ ਨਾਲ ਸ਼ੁਰੂ ਕਰ ਦਿੰਦੀ ਇਹ ਕੈਵਿਟੀ। ਸੋ ਅਗੇਨ ਕੈਵਿਟੀਜ਼ ਨੂੰ ਰੈਗੂਲਰਲੀ ਚੈੱਕਅਪ ਦੇ ਵਿੱਚ ਫੜਿਆ ਜਾ ਸਕਦਾ ਹੈ। ਤੁਸੀਂ ਆਪਣੇ ਡੈਂਟਿਸਟ ਨੂੰ ਇੱਕ ਵਾਰੀ ਐਟਲੀਸਟ ਸਾਲ ਦੇ ਵਿੱਚ ਇੱਕ ਵਾਰੀ ਆਪਾਂ ਜ਼ਰੂਰ ਮਿਲੀਏ, ਔਰ ਡੈਂਟਿਸਟ ਨੂੰ ਮਿਲ ਕੇ ਡੈਂਟਿਸਟ ਤੁਹਾਡਾ ਇਹ ਚੈੱਕ ਕਰ ਸਕਦਾ ਹੈ ਵੀ ਜੇ ਕੋਈ ਕੈਵਿਟੀ ਸ਼ੁਰੂ ਹੋਈ ਹੈ ਜਿਹੜੀ ਆਪਾਂ ਨੂੰ ਨਹੀਂ ਪਤਾ ਹਜੇ, ਕਿਉਂਕਿ ਆਪਾਂ ਦੰਦਾਂ ਨੂੰ ਉੱਪਰੋਂ ਤਾਂ ਦੇਖ ਲੈਂਦੇ ਹਾਂ, ਬਾਹਰਲੇ ਪਾਸਿਓਂ ਵੀ ਦੇਖ ਲੈਂਦੇ ਹਾਂ, ਅੰਦਰਲੇ ਪਾਸਿਓਂ ਵੀ ਪਰ ਦੰਦਾਂ ਦੇ ਵਿੱਚ ਜਿਹੜਾ ਖਾਲੀ ਜਗ੍ਹਾ ਹੈਗੀ, ਜਿਹੜੇ ਦੋ ਦੰਦਾਂ ਦੇ ਜੋੜ ਦੇ ਵਿੱਚ ਆ, ਉਹ ਸਾਨੂੰ ਦਿਸ ਨਹੀਂ ਸਕਦਾ, ਉਹ ਸਿਰਫ ਇੱਕ ਡੈਂਟਿਸਟ ਦੇਖ ਸਕਦਾ ਹੈ, ਜਾਂ ਕੋਈ ਐਕਸਰੇ ਕਰੇ ਡੈਂਟਿਸਟ ਉਹ 'ਤੇ ਦੇਖ ਸਕਦਾ ਹੈ। ਨਵਾਂ ਜਾਂ ਪੁਰਾਣਾ ਘਰ ਜਾਂ ਕੋਈ ਕਾਰੋਬਾਰ ਵੇਚਣਾ ਜਾਂ ਖਰੀਦਣਾ ਹੋਵੇ ਤਾਂ ਰੀਅਲਟੀ ਐਗਜ਼ੀਕਿਊਟਿਵ ਪੋਲਾਰਿਸ ਤੇ ਹਰਜੀਤ ਸੰਧੂ ਨਾਲ ਗੱਲ ਕਰੋ। ਭਰੋਸੇਮੰਦ, ਵਿਸ਼ਵਾਸ ਪਾਤਰ ਅਤੇ ਕਾਬਲ ਪਿਛਲੇ 12 ਸਾਲਾਂ ਤੋਂ ਆਪਣੀ ਕਮਿਊਨਿਟੀ ਦੀ ਸੇਵਾ ਕਰ ਰਹੇ ਨੇ। ਬਿਲਡਰਸ ਤੋਂ ਨਵਾਂ ਘਰ ਖਰੀਦਣ ਅਤੇ ਮੋਰਗੇਜ ਵਗੈਰਾ ਲਈ ਵੀ ਤੁਹਾਡੀ ਪੂਰੀ ਤਰ੍ਹਾਂ ਸਹਾਇਤਾ ਕਰ ਸਕਦੇ ਨੇ। ਆਪਣੇ ਘਰ ਦੀ ਫ੍ਰੀ ਮਾਰਕੀਟ ਇਵੈਲੂਏਸ਼ਨ ਲਈ ਅੱਜ ਹੀ ਹਰਜੀਤ ਸੰਧੂ ਨੂੰ ਫੋਨ ਕਰੋ 780 233 3100 233 3100। ਜਾਂ ਫਿਰ ਵਿਜ਼ਿਟ harjeetsandhu.com। ਆਪਣੇ ਸੁਪਨਿਆਂ ਦੇ ਘਰ ਦੀ ਚਾਬੀ ਲਓ ਹਰਜੀਤ ਸੰਧੂ ਤੋਂ। Sandeep Furniture has been an Edmonton staple for over 25 years, exclusively selling custom furniture brands like Ashley, Serta, Sealy. We are able to offer you high-quality products at amazing prices. We will meet or beat any advertised price. Visit us online at sandeepfurniture.ca, follow us on Facebook, or check us out in person at our massive showroom located at 9908 65 Ave.
to match the sizes that are on site, to match the hinge locations, the lock locations, so that the fit up is easy, and it makes it easier for the installer to put the doors into existing jambs that are on the houses already. I love Edmonton, I want to stay in Edmonton, and we want to help the community and plus Canadian stuff. But definitely we're getting bigger out there, and this is kind of our niche to do these custom projects and make everything look fancy. Lots of people love it. People said, oh, that's why name is Fancy Doors. Albertans are now able to begin booking appointments for a second dose of COVID-19 vaccine, as supply has steadily been increasing. Premier Jason Kenney announced that for those vaccinated in March or earlier, booking for second dose appointments opened on June 1st. The second dose coverage is embedded within our plan for the safe reopening this summer. When we look at the total population protection, we're not just looking at first dose coverage, we're also looking at the 10% of second dose coverage and growing as well. So we estimate that that's about 14% of the population currently, 10% fully vaccinated of the eligible population and growing, 64% of the eligible population with first dose coverage. So all of those numbers operate together as we move towards population protection. The bottom line is that the expert public health advice that we have received is that once we get to that key 70% number, represented in part by first dose coverage, backed up by growing second dose dosing and natural immunity, is that we will have reached a critical threshold in protection of the broader population, and that's where vaccines can safely replace public health restrictions. ਕਾਰ ਐਕਸੀਡੈਂਟ, ਇਮੀਗ੍ਰੇਸ਼ਨ ਦਾ ਕੋਈ ਵੀ ਕੰਮ ਹੋਵੇ, ਤੁਸੀਂ ਕਿਸੇ ਵੀ ਕਿਸਮ ਦੀ ਪ੍ਰਾਪਰਟੀ ਖਰੀਦਣੀ ਜਾਂ ਵੇਚਣੀ ਹੋਵੇ, ਭਰੋਸੇਯੋਗ ਤੇ ਸਿਆਣੇ ਬਰਿਸਟਰ ਅਤੇ ਸੋਲਿਸਿਟਰ ਸਰਜਨ ਲੂਥਰਾ ਹੋਰਾਂ ਨੂੰ ਹਮੇਸ਼ਾ ਯਾਦ ਰੱਖੋ। ਤੁਹਾਡੀ ਕੋਈ ਵੀ ਕਾਨੂੰਨੀ ਸਮੱਸਿਆ ਲਈ ਤੁਸੀਂ ਆਪਣੇ ਸਰਜਨ ਲੂਥਰਾ ਨੂੰ ਹਮੇਸ਼ਾ ਯਾਦ ਰੱਖੋ। ਇਨ ਕੇਸ ਤੁਹਾਨੂੰ ਸਾਡੀ ਹੈਲਪ ਦੀ ਜ਼ਰੂਰਤ ਹੋਵੇ ਤੇ ਵੀ ਆਰ ਆਲਵੇਜ਼ ਐਟ ਯੂਰ ਸਰਵਿਸ। ਯੂ ਕੈਨ ਕਾਲ ਮੀ ਐਨੀ ਟਾਈਮ। ਮਾਈ ਫੋਨ ਨੰਬਰ ਇਜ਼ 7804664660। ਮੇਰੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਆਪਣੇ ਸਾਰੇ ਕਲਾਇੰਟਸ ਨੂੰ ਸੈਟੀਸਫਾਈਡ ਤੇ ਖੁਸ਼ ਦੇਖਾਂ। ਜੀ ਹਾਂ, ਤੁਹਾਡੀਆਂ ਸਮੱਸਿਆਵਾਂ ਦਾ ਹੱਲ ਲੂਥਰਾ ਲਾ ਆਫਿਸ। ਦੋਸਤੋ, ਵਤਨ ਟੀਵੀ ਪ੍ਰੋਗਰਾਮ ਦੇ ਵਿੱਚ ਅਸੀਂ ਸਮੇਂ-ਸਮੇਂ ਤੇ ਟਿਪਸ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ ਜੋ ਸਾਡੇ ਦਰਸ਼ਕਾਂ ਲਈ ਸਹਾਈ ਵੀ ਸਿੱਧ ਹੁੰਦੇ ਨੇ। ਅੱਜ ਸਾਡੇ ਸਟੂਡੀਓ ਦੇ ਵਿੱਚ ਹਾਜ਼ਰ ਨੇ ਲੂਥਰਾ ਲਾ ਆਫਿਸ ਤੋਂ ਮਿਸਟਰ ਸਰਜਨ ਲੂਥਰਾ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਦੀ ਐਡ ਦੇਖ ਕੇ ਸਾਨੂੰ ਅਕਸਰ ਇਹ ਫੋਨ ਆਉਂਦੇ ਨੇ ਕਿ ਜਿਹੜੀ ਵਿਲ ਹੈ ਉਹ ਕੀ ਚੀਜ਼ ਹੁੰਦੀ ਹੈ, ਕਿਵੇਂ ਬਣਾਈ ਜਾਂਦੀ ਹੈ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਲੂਥਰਾ ਸਾਹਿਬ, ਤੁਹਾਨੂੰ ਨਿੱਘੀ ਜੀ ਆਇਆਂ ਜੀ, ਵੈਲਕਮ ਟੂ ਦ ਵਤਨ ਟੀਵੀ ਪ੍ਰੋਗਰਾਮ। ਥੈਂਕ ਯੂ ਹਰਜੀਤ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੈਨੂੰ ਟੀ ਵੀ 'ਤੇ ਬੁਲਾਉਣ ਦਾ। ਜਿਹੜੀ ਵਿਲ ਇਸ ਲਈ ਬਣਾਈ ਜਾਂਦੀ ਹੈ ਕਿ ਜਿਹੜੀ ਤੁਹਾਡੀ ਪ੍ਰਾਪਰਟੀ ਜਾਂ ਲਾਈਫ 'ਚ ਜਿਹੜਾ ਕੋਈ ਸਾਰਾ ਕੁਝ ਕੀਤਾ ਹੈਗਾ ਉਹ ਉਹਨਾਂ ਨੂੰ ਜਾਵੇ ਜਿਨ੍ਹਾਂ ਨੂੰ ਤੁਸੀਂ ਚਾਹੁੰਦੇ ਹੁੰਦੇ ਹੋ, ਨਾ ਕਿ ਪ੍ਰਾਪਰਟੀ ਉਹਨਾਂ ਨੂੰ ਚਲੇ ਜਾਏ ਕਿ ਜਿਨ੍ਹਾਂ ਨੇ ਤੁਸੀਂ ਲਾਈਫ 'ਚ ਦੇਖਿਆ ਵੀ ਨਹੀਂ ਹੁੰਦਾ। ਕਈ ਵਾਰੀ ਇਹੋ ਜਿਹੀ ਸਿਚੁਏਸ਼ਨ ਆ ਜਾਂਦੀ ਹੈ। ਅਤੇ ਅਸੀਂ ਸੁਜੈਸਟ ਕਰਦੇ ਹਾਂ ਕਿ ਵਿਲ ਇਜ਼ ਵੈਰੀ ਇੰਪੋਰਟੈਂਟ ਅਤੇ ਇਹ ਹਮੇਸ਼ਾ ਹਰ ਇੱਕ ਨੂੰ ਰੱਖਣੀ ਚਾਹੀਦੀ ਹੈਗੀ। ਲੂਥਰਾ ਸਾਹਿਬ, ਵਿਲ ਜਿਹੜੀ ਹੈ ਕਿੱਧਰੇ ਰਜਿਸਟਰ ਵੀ ਕਰਵਾਉਣੀ ਪੈਂਦੀ ਹੈ ਜਾਂ ਮਤਲਬ ਜਿਹੜੇ ਤੁਹਾਡੇ ਰਿਸ਼ਤੇਦਾਰ ਨੇ, ਜਿਹੜੇ ਤੁਹਾਡੇ ਨਜ਼ਦੀਕੀ ਨੇ, ਉਹਨਾਂ ਨੂੰ ਦੱਸਣਾ ਪੈਂਦਾ ਕਿ ਅਸੀਂ ਵਿਲ ਤਿਆਰ ਕੀਤੀ ਹੈ? ਵਿਲ ਰਜਿਸਟਰ ਕਰਾਉਣ ਦੀ ਕੋਈ ਰਿਕੁਆਇਰਮੈਂਟ ਨਹੀਂ, ਮਗਰ ਰਿਕੁਆਇਰਮੈਂਟ ਇਹ ਹੈਗੀ ਕਿ ਤੁਹਾਡੇ ਐਗਜ਼ੀਕਿਊਟਰ ਜਿਹਨੇ ਵਿਲ 'ਤੇ ਕੰਮ ਕਰਨਾ ਹੈ ਤੁਹਾਡੇ ਜਾਣ ਤੋਂ ਬਾਅਦ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਅਤੇ ਉਹਨਾਂ ਨੂੰ ਇੱਕ ਤੁਹਾਡੀ ਵਿਲ ਦੀ ਕਾਪੀ ਦੇਣੀ ਜੋ ਬਹੁਤ ਜ਼ਰੂਰੀ ਹੁੰਦੀ ਹੈ। ਜੇ ਵਿਲ ਬਾਰੇ ਹੋਰ ਕੋਈ ਇਨਫੋਰਮੇਸ਼ਨ ਸਾਡੇ ਦਰਸ਼ਕਾਂ ਨੂੰ ਚਾਹੀਦੀ ਹੋਵੇ ਤਾਂ ਤੁਹਾਨੂੰ ਕਿਵੇਂ ਕੰਟੈਕਟ ਕਰ ਸਕਦੇ? ਤੁਸੀਂ ਦੇ ਕੈਨ ਕਾਲ ਮੀ ਐਟ ਐਨੀ ਟਾਈਮ ਇਨ ਮਾਈ ਆਫਿਸ ਐਟ 7804664660। ਥੈਂਕ। ਕਾਰ ਐਕਸੀਡੈਂਟ, ਇਮੀਗ੍ਰੇਸ਼ਨ ਦਾ ਕੋਈ ਵੀ ਕੰਮ ਹੋਵੇ, ਤੁਸੀਂ ਕਿਸੇ ਵੀ ਕਿਸਮ ਦੀ ਪ੍ਰਾਪਰਟੀ ਖਰੀਦਣੀ ਜਾਂ ਵੇਚਣੀ ਹੋਵੇ, ਭਰੋਸੇਯੋਗ ਤੇ ਸਿਆਣੇ ਬਰਿਸਟਰ ਅਤੇ ਸੋਲਿਸਿਟਰ ਸਰਜਨ ਲੂਥਰਾ ਹੋਰਾਂ ਨੂੰ ਹਮੇਸ਼ਾ ਯਾਦ ਰੱਖੋ। ਤੁਹਾਡੀ ਕੋਈ ਵੀ ਕਾਨੂੰਨੀ ਸਮੱਸਿਆ ਲਈ ਤੁਸੀਂ ਆਪਣੇ ਸਰਜਨ ਲੂਥਰਾ ਨੂੰ ਹਮੇਸ਼ਾ ਯਾਦ ਰੱਖੋ। ਇਨ ਕੇਸ ਤੁਹਾਨੂੰ ਸਾਡੀ ਹੈਲਪ ਦੀ ਜ਼ਰੂਰਤ ਹੋਵੇ ਤੇ ਵੀ ਆਰ ਆਲਵੇਜ਼ ਐਟ ਯੂਰ ਸਰਵਿਸ। ਯੂ ਕੈਨ ਕਾਲ ਮੀ ਐਨੀ ਟਾਈਮ। ਮਾਈ ਫੋਨ ਨੰਬਰ ਇਜ਼ 7804664660। ਮੇਰੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਆਪਣੇ ਸਾਰੇ ਕਲਾਇੰਟਸ ਨੂੰ ਸੈਟੀਸਫਾਈਡ ਤੇ ਖੁਸ਼ ਦੇਖਾਂ। ਜੀ ਹਾਂ, ਤੁਹਾਡੀਆਂ ਸਮੱਸਿਆਵਾਂ ਦਾ ਹੱਲ ਲੂਥਰਾ ਲਾ ਆਫਿਸ। Canada's largest residential school, which at times housed 500 First Nations children from more than a dozen communities in British Columbia. It first opened in 1890 and was operated by the Catholic Church.
In 1969, it was handed over to the federal government. It was awful because the food that they fed the children for breakfast was lumpy uncooked mush with sour milk. Lots of times the food truck used to come in at 5 in the morning. Children could smell all that bread and they couldn't have bread half the time, they were so hungry. On May 27th, the bodies of 215 children had been discovered on the Kamloops site using ground-penetrating radar. It's been about 73 years since Miller first walked through the doors of the school as a 7-year-old from Coneem Lake, BC, in 1949. My dad, Henry, my brother Bobby, my Uncle John, my Uncle Louis, my cousins and aunts, and myself right here. It was awful because the food that they fed us for breakfast was lumpy, uncooked mush with sour milk lots of times. As Canada grapples with the horrific discovery of 215 children at suspected burial sites of a former BC residential school, there are calls for the country to do more to address its racist roots. One major figure of concern is Canada's first Prime Minister, John A. Macdonald. Indigenous leaders say the nation needs to stop celebrating a major proponent of residential schools. By taking down statues, renaming institutions, and throwing out honorary degrees. History has taught a side of the story which makes it look good. There's another side of the story which isn't very, very well received. History is a one-sided snapshot of the way things work. Those things may be worth doing and they may be important to do, but the more important thing is to really try to understand what made those things reasonable in the first place. For Indigenous people, this story is not shocking, nor is it unimaginable. This is the trauma our families have carried for generations. Canadians are part of the problem, and they need to be intentional about how not to be part of the problem, and also to advocate the proper authorities to take up their responsibilities to end it. With respect to our founding Prime Minister, I co-sponsored a bill in the House of Commons with a Liberal colleague to recognize Sir John A. Macdonald Day, to acknowledge our founding Prime Minister, without whom Canada would not exist. As his authoritative contemporary biographer Richard Gwynne said, no Macdonald, no Canada. I think Canada is worth celebrating. I think Canada is a great historical achievement. It is a country that people all around the world seek to join as new Canadians. It is an imperfect country, but it is still a great country, just as John Macdonald was an imperfect man, but was still a great leader. If we want to get into cancelling every figure in our history who took positions on issues at the time that we now judge harshly and rightly, in historical retrospective. But if that's the new standard, then I think almost the entire founding leadership of our country gets cancelled. Tommy Douglas, who recommended the use of eugenics to sterilize the weak, as he said, if we talk about members of the famous Five, heroes of Canadian feminism and the fight for equality for women, some of them were advocates of eugenics that we would now regard as deplorable. So if we go full force into cancel culture, then we're canceling most, if not all, of our history. Instead, I think we should learn from our history. We should learn from our achievements, but also our failures. Canada is doing that, just as as Prime Minister Harper made the official apology for the terrible injustice of the Indian residential school system. The responsibility for the apology is ultimately mine alone. There are several of my colleagues who do deserve the credit. First of all, for their hard work and professionalism, I do want to thank both the Minister of Indian Affairs and his predecessor, now the Minister of Industry. These gentlemen have both been strong and passionate advocates, not just of today's actions, but also of the historic Indian residential school settlement that our government has signed. Second, just as the Government of Canada
provided over $3.5 billion in compensation to residential school survivors as a symbol of restitution. Sorely neglected, not properly fed, clothed, or housed. Others suffered physical, psychological, and sexual abuse. All were deprived of the love and care of their families, of their parents, and of their communities. These are the hard truths that are part of Canada's history. These are the hard truths we must confront as a society. And just as Canada has addressed other historic injustices, which we seek to reflect in the draft K-6, social studies curriculum in far more profound ways than ever before. So I think it's much better that we learn from our history, including those periods of great injustice, without seeking to cancel our history. I think we need to know more about it. Looking for high-quality, fully customizable windows and doors for your next project? Come visit Durabuilt Windows and Doors, where it's all about you. We value service, style, and innovation, and we'll work closely with you to help your vision come to life. With 2 convenient locations in Edmonton, our team will ensure your new windows and doors encourage friends and neighbors to take notice. Visit a design gallery today or schedule an in-home consultation. Call us at 1-800-544-3815 or visit our website at durabuiltwindows.com. ਚੀਕਾਂ ਦੇ ਇਸ ਜੰਗਲ ਵਿੱਚ ਸਾਰਾ ਕੁਝ ਰਲਗੜ ਹੋਇਆ ਹੈ। ਨਾ ਆਪਣੀ ਚੀਕ ਪਛਾਣ ਹੋਵੇ, ਨਾ ਜੰਗਲ ਦਾ ਭੈ ਹਰ ਹੋਵੇ। ਕਿ ਗਾਲਦਿਆਂ ਇਹਨਾਂ ਬੂੜਾਂ ਨੂੰ, ਪਿੱਪਲਾਂ ਨੂੰ, ਬੁੱਢਿਆਂ ਰੁੱਖਾਂ ਨੂੰ, ਜਿਨ੍ਹਾਂ ਤੋਂ ਮਰੀਆਂ ਚਿੜੀਆਂ ਲਈ ਇੱਕ ਹੌਕਾ ਵੀ ਨਾ ਭਰ ਹੋਵੇ। ਇਹਨਾਂ ਆਪ ਬਣਾਈਆਂ ਛੱਤਾਂ ਦੀ ਹੁਣ ਮਿੱਟੀ ਸਿਰ ਵਿੱਚ ਘਿਰਦੀ ਹੈ। ਨਾ ਆਪਣਾ ਆਪ ਬਚਾ ਹੋਵੇ, ਨਾ ਚੁੱਪ ਕਰੀਤਿਆਂ ਸਰ ਹੋਵੇ। ਨਾ ਆਪਣਾ ਆਪ ਬਚਾ ਹੋਵੇ, ਨਾ ਚੁੱਪ ਕਰੀਤਿਆਂ ਸਰ ਹੋਵੇ। ਬਲਬੀਰ ਆਤਿਸ਼ ਹੁਣਾਂ ਦੀਆਂ ਹੀ ਲਿਖੀਆਂ ਨੇ ਸਤਰਾਂ ਦੇ ਨਾਲ। ਅੱਜ ਦਾ ਇਹ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਨ ਦੀ ਆਗਿਆ ਚਾਹਾਂਗਾ। ਅੱਜ ਦਾ ਇਹ ਪ੍ਰੋਗਰਾਮ ਕਿਵੇਂ ਲੱਗਾ ਜ਼ਰੂਰ ਦੱਸਣਾ। ਐਡਮਿੰਟਨ ਸ਼ਹਿਰ ਦੇ ਵਿੱਚ ਸਾਡੇ ਸਟੂਡੀਓ ਦਾ ਫੋਨ ਨੰਬਰ 7802333100 ਅਤੇ ਈਮੇਲ ਐਡਰੈਸ watantvcanada@gmail.com। ਅਗਲੇ ਹਫਤੇ ਫਿਰ ਮਿਲਦੇ ਹਾਂ। ਉਦੋਂ ਤੱਕ ਤੁਹਾਡਾ ਸਾਡਾ ਸਾਰਿਆਂ ਦਾ ਹੀ ਰੱਬ ਰਾਖਾ। ਮੋਰਾਂ ਵਾਲੀ ਤੇਰੀ ਚਾਲ ਤੀ ਸ਼ਾਹੂਕਾਰ ਦੀ ਵਿਆਹ ਲਿਆਇਓ ਵਿੱਚ ਸਰਦਾਰਾਂ ਦੇ ਤੇਰਾ ਬੈਠਣਾ ਕੈਂਠਾ ਤੇਰਾ ਵੇ ਮੱਲਾ ਸੂਮਣਾ ਕੈਂਠਾ ਤੇਰਾ ਵੇ ਮੱਲਾ ਸੂਮਣਾ ਸੂਮਣਾ ਸੱਜਦਾ ਧਾਗਿਆਂ ਦੇ ਨਾਲ ਧਾਗਾ 1.5 ਤੇ 1000 ਮੈਂ ਬਲਹਾਰੀ ਵੇ ਮਾਂਧਿਆ ਸੁਰਜਣਾ ਸੁਰਜਣਾ ਵਿੱਚ ਵਿੱਚ ਬਾਗਾਂ ਦੇ ਤੁਸੀਂ ਆਇਓ ਚੋਟ ਨਿਗਾਰਿਆਂ ਦੇ ਨਾਲ